ਹੈਲੋ ਦੋਸਤੋ, ਵੈਲਕਮ ਬੈਕ ਟੂ ਵਿਸ਼ਾਲ ਡਿਜੀਟਲ ਕਲਾਸਿਸ। ਗਾਇਜ਼, ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ 22 ਜੁਲਾਈ ਨੂੰ ਜੋ ਆਪਣਾ PSSB ਕਲਰਕ IT ਅਤੇ ਅਕਾਊਂਟ ਦਾ ਟਾਈਪਿੰਗ ਟੈਸਟ ਹੋਣ ਜਾ ਰਿਹਾ ਹੈ, ਉਹਦੇ ਜੋ ਐਡਮਿਟ ਕਾਰਡ ਹੈ ਉਹ ਆਫੀਸ਼ੀਅਲੀ ਜਿਹੜੇ ਹੈ ਉਹ ਡਾਊਨਲੋਡ ਤੁਸੀਂ ਕਰ ਸਕਦੇ ਹੋ। ਅਵੇਲੇਬਲ ਹੈ ਆਫੀਸ਼ੀਅਲੀ ਵੈਬਸਾਈਟ ਦੇ ਉੱਪਰ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਜਾਂ ਫਿਰ ਪਹਿਲੇ ਕਮੈਂਟ ਦੇ ਵਿੱਚ ਇਹਦਾ ਡਾਊਨਲੋਡ ਕਰਨ ਦਾ ਲਿੰਕ ਜਿਹੜਾ ਉਹ ਅਵੇਲੇਬਲ ਮਿਲ ਜਾਏਗਾ। ਜਦੋਂ ਤੁਸੀਂ ਉਹਦੇ ਉੱਪਰ ਕਲਿੱਕ ਕਰੋਗੇ ਤਾਂ ਤੁਸੀਂ ਉਸ ਤੋਂ ਬਾਅਦ ਕੀ ਕਰਨਾ ਹੈ ਉਹ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਦੋਸਤੋ, ਇਹ ਤੁਹਾਡੇ ਸਾਹਮਣੇ ਇੰਟਰਫੇਸ ਓਪਨ ਹੋ ਜਾਏਗਾ, ਠੀਕ ਹੈ। ਤਾਂ ਗਾਈਜ਼, ਅਗਰ ਆਪਾਂ ਗੱਲ ਕਰੀਏ ਤਾਂ ਇੱਥੇ ਤੁਹਾਡੇ ਕੋਲੋਂ 3 ਜਿਹੜੇ ਹੈ ਉਹ ਕੋਲਮ ਦਿਖਾਈ ਦੇ ਰਹੇ ਨੇ। ਡਾਊਨਲੋਡ ਰੋਲ ਨੰਬਰ 4 ਟਾਈਪ ਟੈਸਟ, ਟਾਈਪਿੰਗ ਟੈਸਟ ਇੰਸਟਰਕਸ਼ਨਸ ਐਂਡ PSSB ਵੈਬਸਾਈਟ। ਇਹਨਾਂ ਵਿੱਚੋਂ ਆਪਾਂ ਦੋਸਤੋ ਸਿਰਫ ਜੋ ਹੈ ਇਹਦੇ ਉੱਪਰ ਕਲਿੱਕ ਕਰਨਾ ਹੈ, ਠੀਕ ਹੈ। ਜਦੋਂ ਆਪਾਂ ਇਹਦੇ ਉੱਪਰ ਕਲਿੱਕ ਕਰ ਲਿਆ, ਠੀਕ ਹੈ, ਤਾਂ ਉਸ ਤੋਂ ਬਾਅਦ ਆਪਣੇ ਸਾਹਮਣੇ ਜਿਹੜਾ ਹੈ ਉਹ ਇਹ ਵਾਲਾ ਇੰਟਰਫੇਸ ਓਪਨ ਹੋ ਜਾਏਗਾ। ਇੱਥੇ ਤੁਸੀਂ ਕੀ ਹੈ ਆਪਣੇ ਜੋ ਐਪਲੀਕੇਸ਼ਨ ਨੰਬਰ ਔਰ ਡੇਟ ਆਫ ਬਰਥ ਨੂੰ ਸਿਲੈਕਟ ਕਰਕੇ ਆਪਣਾ ਜੋ ਐਪਲੀਕੇਸ਼ਨ ਨੰਬਰ ਅਤੇ ਡੇਟ ਆਫ ਬਰਥ ਨੂੰ ਕਲਿੱਕ ਕਰਕੇ ਆਪਣਾ ਐਪਲੀਕੇਸ਼ਨ ਜਿਹੜਾ ਮਤਲਬ ਕਿ ਐਡਮਿਟ ਕਾਰਡ ਹੈ ਉਹ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਐਂਟਰ ਐਪਲੀਕੇਸ਼ਨ ਨੰਬਰ, ਇੱਥੇ ਤੁਸੀਂ ਕਲਿੱਕ ਕਰਨਾ ਹੈ, ਆਪਣਾ ਜੋ ਐਪਲੀਕੇਸ਼ਨ ਨੰਬਰ ਹੋਏਗਾ ਤੁਹਾਡਾ ਉਹ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਹਾਡੀ ਡੇਟ ਆਫ ਬਰਥ ਕਲਿੱਕ ਕਰਨੀ ਹੈ, ਠੀਕ ਹੈ। ਦੇਖੋ, ਇਹ ਜਿਹੜੇ ਹੈ ਇਹ ਲਿੰਕ ਜਿਹੜਾ ਹੈ ਉਹ 17 18 19 ਯਾਨੀ ਕਿ ਕਲਰਕ IT ਅਤੇ ਅਕਾਊਂਟ ਤਿੰਨਾਂ ਵਾਸਤੇ ਹੀ ਇੱਕੋ ਹੀ ਲਿੰਕ ਹੈ, ਠੀਕ ਹੈ। ਤੁਸੀਂ ਬਸ ਆਪਣਾ ਐਪਲੀਕੇਸ਼ਨ ਨੰਬਰ ਔਰ ਡੇਟ ਆਫ ਬਰਥ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਜੋ ਤੁਹਾਡੇ ਸਾਹਮਣੇ ਜੋ ਇੱਕ ਕੈਪਚਾ ਕੋਡ ਆਏਗਾ, ਠੀਕ ਹੈ, ਇਹ ਵਾਲਾ ਉਹ ਤੁਸੀਂ ਇੱਥੇ ਕੀ ਹੈ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਡਾ ਆਪਸ਼ਨ ਆਏਗਾ ਗੈਟ ਐਡਮਿਟ ਕਾਰਡ, ਠੀਕ ਹੈ। ਇਹਦੇ ਉੱਪਰ ਤੁਸੀਂ ਕਲਿੱਕ ਕਰਕੇ ਕੀ ਹੈ ਆਪਣਾ ਐਡਮਿਟ ਕਾਰਡ ਜਿਹੜਾ ਹੈ ਉਹ ਡਾਊਨਲੋਡ ਕਰ ਸਕਦੇ ਹੋ। ਅਗਰ ਇਸ ਨਾਲ ਤੁਹਾਡਾ ਐਡਮਿਟ ਕਾਰਡ ਡਾਊਨਲੋਡ ਨਹੀਂ ਹੁੰਦਾ ਫਿਰ ਤੁਸੀਂ ਕੀ ਹੈ ਦੋਸਤੋ ਇੱਥੇ ਕਲਿੱਕ ਕਰਨਾ ਹੈ ਸਰਚ ਵਿਦ ਨੇਮ, ਫਾਦਰ ਨੇਮ ਐਂਡ ਡੇਟ ਆਫ ਬਰਥ। ਫਿਰ ਤੁਹਾਡਾ ਕੀ ਹੈ ਆਪਣਾ ਨੇਮ, ਫਾਦਰ ਦਾ ਨੇਮ ਔਰ ਡੇਟ ਆਫ ਬਰਥ ਦੇ ਨਾਲ ਕਲਿੱਕ ਕਰਕੇ ਉਸ ਤੋਂ ਬਾਅਦ ਕੈਪਚਾ ਭਰ ਕੇ ਤੁਸੀਂ ਆਪਣਾ ਕੀ ਹੈ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਸੋ ਗਾਈਜ਼, ਬਹੁਤ ਹੀ ਮੈਨੀ ਕੰਗ੍ਰੈਚੁਲੇਸ਼ਨਸ, ਐਡਮਿਟ ਕਾਰਡ ਆ ਚੁੱਕੇ ਨੇ ਫਾਈਨਲੀ। ਆਪਣੇ 22 ਨੂੰ ਐਗਜ਼ਾਮ ਹੋਣ ਜਾ ਰਿਹਾ ਹੈ ਟਾਈਪਿੰਗ ਟੈਸਟ। ਔਰ ਜਿਨ੍ਹਾਂ ਵਿਦਿਆਰਥੀਆਂ ਦੇ ਪਹਿਲਾਂ ਨਾਮ ਨਹੀਂ ਆਇਆ ਯਾਨੀ ਕਿ 22 ਨੂੰ ਐਗਜ਼ਾਮ ਨਹੀਂ ਹੈਗਾ, ਲਿਸਟ ਵਿੱਚ ਨਾਮ ਨਹੀਂ ਸੀਗਾ, ਉਹਨਾਂ ਬਾਰੇ ਵੀ ਖੁਸ਼ਖਬਰੀ ਇਹ ਹੈਗੀ ਹੈ ਕਿ ਇੱਕ ਹਫ਼ਤੇ ਬਾਅਦ ਜਦੋਂ ਇਹਦਾ ਰਿਜ਼ਲਟ ਆਊਟ ਹੋਏਗਾ ਯਾਨੀ ਕਿ 22 ਨੂੰ ਐਗਜ਼ਾਮ ਹੋਣ ਤੋਂ ਬਾਅਦ ਕੀ ਹੈ ਇੱਕ ਹਫ਼ਤੇ ਬਾਅਦ ਜਿਹੜਾ ਆਪਣਾ ਇਹਦਾ ਰਿਜ਼ਲਟ ਜਿਹੜਾ ਹੈ ਉਹ ਅਨਾਊਂਸ ਕੀਤਾ ਜਾਏਗਾ ਕਿ ਕਿੰਨੇ ਪਾਸ ਕੀਤਾ ਹੈ। ਉਸ ਤੋਂ ਬਾਅਦ ਜਿਹੜਾ ਹੈ ਉਹ ਕਲਰਕ ਵਾਸਤੇ, ਠੀਕ ਹੈ, ਕਲਰਕ ਵਾਸਤੇ ਜਿਹੜੀਆਂ ਨੇ ਇੱਕ ਹੋਰ ਲਿਸਟ ਆਊਟ ਕੀਤੀ ਜਾਏਗੀ ਯਾਨੀ ਕਿ ਜਿਨ੍ਹਾਂ ਨੇ ਮਤਲਬ ਵੈਕੈਂਸੀਆਂ ਖਾਲੀ ਰਹਿ ਗਈਆਂ, ਜਿਨ੍ਹਾਂ ਨੇ ਟਾਈਪਿੰਗ ਟੈਸਟ ਪਾਸ ਨਹੀਂ ਕੀਤਾ, ਉਹਨਾਂ ਨੂੰ ਦੁਬਾਰਾ ਤੋਂ ਫਿਰ ਮਤਲਬ ਕਿ ਨਵੇਂ ਜਿਹੜੇ ਆਪਣੇ ਸਟੂਡੈਂਟ ਹੈਗੇ ਆ ਉਹਨਾਂ ਨੂੰ ਬੁਲਾਇਆ ਜਾਏਗਾ ਜਿਨ੍ਹਾਂ ਦਾ ਨਾਮ ਹੁਣ ਨਹੀਂ ਆਇਆ। ਸੋ ਪਲੀਜ਼ ਤੁਸੀਂ ਆਪਣੀ ਜੋ ਟਾਈਪਿੰਗ ਹੈ ਉਹਨੂੰ ਰੋਕੋ ਨਾ, ਤੁਸੀਂ ਆਪਣੀ ਟਾਈਪਿੰਗ ਜਿਹੜੀ ਹੈ ਉਹ ਜਾਰੀ ਰੱਖੋ, ਠੀਕ ਹੈ। ਸੋ ਮੇਰੇ ਵੱਲੋਂ ਤੁਹਾਨੂੰ ਸਭ ਨੂੰ ਬੈਸਟ ਆਫ ਲੱਕ ਹੈ। ਸਿਰਫ ਅੱਜ ਦਾ ਦਿਨ ਤੁਸੀਂ ਆਪਣੀ ਜੋ ਟਾਈਪਿੰਗ ਦੀ ਪ੍ਰੈਕਟਿਸ ਕਰਨੀ ਹੈ, ਕੱਲ੍ਹ ਨੂੰ ਤੁਸੀਂ ਕੁਛ ਨਹੀਂ ਕਰਨਾ। ਸਿੰਪਲ ਤੁਸੀਂ ਪਰਸੋਂ ਜਿਹੜਾ ਆਪਣਾ ਐਡਮਿਟ ਕਾਰਡ ਮਤਲਬ ਕਿ ਲੈ ਕੇ ਨਾਲ ਆਪਣਾ ਟਾਈਪਿੰਗ ਟੈਸਟ ਦੇਣ ਜਾਣਾ ਹੈ। ਕੱਲ੍ਹ ਨੂੰ ਤੁਸੀਂ ਟਾਈਪਿੰਗ ਦੀ ਪ੍ਰੈਕਟਿਸ ਨਾ ਕਰਿਆ ਜੇ, ਮੇਰਾ ਇਹ ਤੁਹਾਨੂੰ ਸੁਜੈਸ਼ਨ ਰਹੇਗਾ, ਠੀਕ ਹੈ। ਕੱਲ੍ਹ ਦਾ ਦਿਨ ਤੁਸੀਂ ਆਰਾਮ ਕਰੋ, ਬਹੁਤ ਟਾਈਪਿੰਗ ਕਰ ਲਈ ਹੈ, ਸਿੱਧਾ ਹੁਣ ਆਪਾਂ 22 ਨੂੰ ਕੀ ਹੈ ਐਗਜ਼ਾਮ ਦੇਣ ਹੀ ਜਾਣਾ ਹੈ। ਸੋ ਗਾਈਜ਼, ਇਹ ਸੀ ਆਪਣੀ ਅੱਜ ਦੀ ਵੀਡੀਓ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਜੇ। ਔਰ ਅਗਰ ਤੁਸੀਂ ਨਵੇਂ ਹੋ ਆਪਣੇ ਇਸ ਚੈਨਲ ਦੇ ਉੱਪਰ ਤਾਂ ਤੁਸੀਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ, ਠੀਕ ਹੈ, ਤਾਂ ਕਿ ਆਉਣ ਵਾਲੀਆਂ ਫਰਦਰ ਵੀਡੀਓ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਮਿਲਦੀਆਂ ਰਹਿਣ। ਸੋ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਬਹੁਤ ਹੀ ਜਲਦੀ। ਉਦੋਂ ਤੱਕ ਤੁਸੀਂ ਆਪਣਾ ਖਿਆਲ ਰੱਖੋ। ਟੇਕ ਕੇਅਰ, ਗੋਡ ਬਲੈਸ ਯੂ।